ਦੋਸਤੋ, ਮੈਂ ਤੁਹਾਡਾ ਬਾਈ ਮੁਹੰਮਦ ਆਸਫ ਖਿੱਚੀ ਅਤੇ ਦੋਸਤੋ ਸਾਡੇ ਗਰੁੱਪ ਮੈਂਬਰ ਮੁਤਹਿਦ ਕਿਸਾਨ ਆਟੋ ਦੇ ਸੀਨੀਅਰ ਮੈਂਬਰ ਬਾਈ ਗੁਲਫਾਮ ਅਹਿਮਦ ਗੁੰਮਨ ਸਾਹਿਬ ਇਹਨਾਂ ਕੋਲ ਜਨਾਬ ਅੱਜ ਪਹੁੰਚਿਆ ਅਤੇ ਇਹਨਾਂ ਨੇ ਦਾਵਤ ਦਿੱਤੀ ਸੀ, ਇਨਵਾਈਟ ਕੀਤਾ ਸੀ ਅਤੇ ਇਨਵਾਈਟ ਕਰਨ ਦੇ ਨਾਲ ਦਾਵਤ ਦੇ ਨਾਲ ਨਾਲ ਨਾ ਇਹਨਾਂ ਛੋਟਾ ਜਿਹਾ ਇੱਕ ਪ੍ਰੋਗਰਾਮ ਵੀ ਰੱਖਿਆ ਅਤੇ ਪ੍ਰੋਗਰਾਮ ਇਹ ਰੱਖਿਆ ਜਨਾਬ ਸਾਰਾ ਟਰੈਕਟਰਾਂ ਦਾ ਅਤੇ ਪਿੱਛੇ ਤੁਸੀਂ ਦੇਖ ਰਹੇ ਹੋਣੇ ਨੇ ਆਦਮ ਅਤੇ ਟਰੈਕਟਰ ਜਨਾਬ ਆਏ ਖੜ੍ਹੇ ਨੇ ਕਾਫੀ ਸਾਰੇ ਅਤੇ ਤਕਰੀਬਨ ਹਰ ਕੰਪਨੀ ਦੇ ਟਰੈਕਟਰ ਨੇ, ਫੋਰਡ, ਮੈਸੀ, ਫੀਅਟ ਅਤੇ ਇਹਨਾਂ ਦੇ ਦਰਮਿਆਨ ਆਪਾਂ ਪਹਿਲੇ ਕਰਾਉਣਾ ਜਨਾਬ ਡਿਸਕ ਮੁਕਾਬਲਾ। ਡਿਸਕ ਮੁਕਾਬਲੇ ਤੋਂ ਬਾਅਦ ਤੁਹਾਨੂੰ ਟੋਚਨ ਮੁਕਾਬਲੇ ਜਿਹੜਾ ਨਾ ਉਹ ਦਿਖਾਵਾਂਗੇ ਅਤੇ ਕੁਛ ਗੱਲਬਾਤ ਕਰਨਾ ਹੈ ਬਾਈ ਗੁਲਫਾਮ। ਵਾਲੇਕੁਮ ਗੁਲਫਾਮ ਬਾਈ ਜੀ, ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਅਲਹਮਦੁਲਿਲਾਹ, ਮਾਸ਼ਾਅੱਲਾ, ਤੁਸੀਂ ਤਾਂ ਸਾਨੂੰ ਦਿੱਤੀ ਸੀ ਸਿਰਫ ਦਾਵਤ। ਹਾਂਜੀ ਹਾਂਜੀ, ਤੇ ਤੁਸੀਂ ਤਾਂ ਸਹਿ ਖਿਲਾਰ ਬਾਜ਼ਾਰ ਕੀਤੇ। ਬਿਲਕੁਲ ਜੀ, ਮੁਹੱਬਤ ਹੀ ਹੈ ਦੋਸਤਾਂ ਦੀ ਜੀ। ਹਾਂਜੀ ਬਿਲਕੁਲ ਜੀ। ਇਹ ਕਿਹੜੇ ਕਿਹੜੇ ਟਰੈਕਟਰ ਨੇ ਤੇ ਅੱਜ ਆਪਾਂ ਕੀ ਕਰਨਾ ਇਹਨਾਂ ਨਾਲ? ਟਰੈਕਟਰ ਜਨਾਬ 385 ਨੇ, ਸਹੀ, ਤੇ ਇੱਕ ਫੋਰਡ 4000 ਹੈ, ਸਹੀ, ਤੇ ਆਪਣਾ ਵਿੱਚ 640 ਐਚਪੀ 75 ਐਚ ਪੀ ਜੀ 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 ਬਿਲਕੁਲ ਠੀਕ ਹੋ ਗਿਆ। ਤੇ ਬਾਕੀ ਇਹ ਕਿ ਇਹ ਦੋਸਤ ਜੀ ਨੇ ਸਾਰੇ ਆਪਣੇ ਕੋਲ ਕੋਈ ਲਾਗਤਬਾਜ਼ੀ ਨਹੀਂ ਹੈ, ਵੈਲਕਮ ਕੀਤਾ, ਉਹਦਾ ਵੀ ਬਹੁਤ ਸ਼ੁਕਰੀਆ। ਚਲੋ ਦੋਸਤੋ ਸ਼ੁਰੂ ਕਰਦੇ ਹਾਂ ਜੀ, ਤੇ ਪਹਿਲੇ ਆਪਾਂ ਗੋਬਲ ਦੇ ਕੋਈ 4 ਫੇਰੇ ਲਿਆਣੇ ਆ ਜੀ ਸਾਡਾ ਤੇ ਇਸ ਪਲਾਟ ਦੇ, ਤਾਂ ਕਿ ਜ਼ਮੀਨ ਇੱਕੋ ਜਿਹੀ ਹੋ ਜਾਵੇ। 2 ਏਕੜ ਦਾ ਪਲਾਟ ਹੈ ਤੇ ਕਹਿੰਦੇ ਸਾਈਡ ਦਾ ਚੱਕਰ ਲਿਆਉਣਾ, ਪਹਿਲੇ ਜ਼ਮੀਨ ਕਰਨਾ ਹੈ ਬਰੀਕ, ਔਰ ਉਸ ਇੱਕ ਫੇਰੇ 'ਤੇ ਹੀ ਸਾਰੇ ਟਰੈਕਟਰ ਚੱਲਣਗੇ, ਔਰ ਸਾਰੇ ਟਰੈਕਟਰ ਤਕਰੀਬਨ ਸੇਮ ਐਚ ਪੀ ਦੇ ਨੇ, ਜਾਂ ਅਗਰ ਕੋਈ 5-10 ਐਚ ਪੀ ਦਾ ਘਾਟਾ ਵਾਧਾ ਹੁੰਦਾ ਹੈ ਤਾਂ ਬਾਈ ਗੁਲਫਾਮ ਕਹਿੰਦੇ ਨੇ ਕਿ ਉਹ ਵੀ ਕਹਿੰਦੇ ਨੇ ਵੀ ਅਸੀਂ ਇੱਕੇ ਜਗ੍ਹਾ 'ਤੇ ਜਿਹੜਾ ਫੇਰੇ ਲਿਆਉਣੇ ਨੇ ਵੱਖਰੇ ਨਹੀਂ ਲਿਆਉਣੇ। ਦੋਸਤੋ ਇੱਕ ਟਰੈਕਟਰ ਹੈਗਾ ਜੀ ਫੋਰਡ 4000, ਬਾਕੀ ਖੜਿਆ ਜੀ 385 ਮਾਡਲ ਕਿਹੜਾ? 17 ਮਾਡਲ। ਪੰਪ ਕਿਹੜਾ? ਸਟੈਨਾਡਾਈਨ ਪੰਪ, ਸਟੈਨਾਡਾਈਨ ਬੜਾ ਤਗੜਾ ਪੰਪ ਹੈ। ਮਾਡਲ ਡੈਲਫੀ ਪੰਪ ਹੈ ਜਨਾਬ, ਤੇ ਮਾਡਲ ਹੈ ਜਨਾਬ 21। ਇਹਦੇ ਖਿਲਾ ਜਨਾਬ ਰੋਟਰੀ ਪੰਪ ਦੇ ਵਿੱਚ 385 ਅਤੇ ਮਾਡਲ ਜਨਾਬ 23। ਠੀਕ ਹੈ ਜੀ, ਅਤੇ ਇੱਕ ਖੜਾ ਜਨਾਬ ਫੋਰਡ, ਫੋਰਡ ਜਾਣੇ ਅਤੇ ਰੋਡ ਜਾਣੇ ਹੈ, ਅਤੇ ਅੱਜ ਇਹਨਾਂ ਦੇ ਦਰਮਿਆਨ ਹੋਏਗਾ ਜੀ ਡਿਸਕ ਮੁਕਾਬਲਾ। 640 ਨਾਲ ਪਹਿਲੇ ਫੇਰੇ ਮਾਰੇ ਜਾ ਰਹੇ ਨੇ, ਤਾਂ ਕਿ ਇਹ 2 ਫੇਰੇ ਮਾਰੇ ਜਾ ਰਹੇ ਹਨ ਕਿ ਫਾਈਨਲ ਜਗ੍ਹਾ ਸੈਂਟਰ ਵਾਲੀ ਹੋਏਗੀ, ਕੋਈ ਵੀ ਟਰੈਕਟਰ ਇਹਨਾਂ ਫੇਰਿਆਂ ਤੋਂ ਬਾਹਰ ਨਹੀਂ ਨਿਕਲੇਗਾ।
ਤਾਂ ਪਾਪਾ ਜੀ ਕੱਚੀਆਂ ਇੱਟਾਂ ਦਾ ਭੱਠਾ ਲੱਗ ਗਿਆ। ਤਿੰਨ ਮਿੰਟ 50 ਸੈਕਿੰਡ।